असलामुअलैकुम व्यूअर क्या हाल चाल है ठीक हो। उम्मीद करना मेरे सारे बहना भाई ठीक ठाक होवे दुनिया के जिस कोने ते भी अल्लाह ताला तुहानू खुश रखे आबाद रखे। जिस मकसद वास्ते तुसी आए मुल्क छड्ड के अल्लाह ताला तुहानू कामयाब करे। ते अज दे विलाग विच तुहानू खुश आमदीद कहना। मेरे सारे बहना भाई जो चैनल देख रहे हो चैनल लाइक करो, सबसक्राइब करो, शेयर करो ताकि हर आने वाली नई वीडियो तुहाडे तक पहुँच सके। जी व्यूअर तुहानू इस टाइम लाइट जल्दी नज़र आ रही होनी है। इस टाइम रात का टाइम है। अगे सारे जो वीलाग होंगे ने वो दिन टाइम होंगे ने, तुहानू गुड मॉर्निंग कही दा, बल्कि अज जो वीलाग है वो शाम के टाइम बल्कि रात का टाइम हो गया। तो अज का वीलाग रात के टाइम बनाने का मकसद है कि इत्थे इंग्लैंड में एक त्यौहार मनाया जाता है जिन कहते हैं बोनफायर नाइट। तो ओदा हो रहा है। तो मैं सोचा कि अज तुहानू उहदे बारे भी थोड़ा जिहा दस्सिया जाए। बोनफायर नाइट जिहड़ा इत्थे दा त्यौहार है वो बेसिकली एक थोड़ा उहदे पिछे एक तारीखी पस मंजर है। एक 1605 विच 5 नवंबर 1605 ਨੂੰ एक बंदा जिहदा नाम है गाय फॉक्स एक प्लान करता है कुछ साथियों नाल मिल के कि वो जो इंग्लैंड की पार्लीमेंट है तो जो उत्थे दा किंग है उन्हें मारने का प्लान करते। प्लान यह होंदा कि वो बरूद जिहड़ा है उहदी जिहड़ी हाउस ऑफ लॉर्ड बिल्डिंग है उहदे अंडरग्राउंड रखेगा। तो उहदा जिहड़ा लीडर है वो जिहड़ा यह प्लान करेगा उहदा नाम है गाय फॉक्स जिहड़ा है वो बिल्डिंग के अंदर उन्हें जिहड़ा वो बरूद रखा है। तो वह प्लान सी कि जो हाउस लॉर्ड में जितने पार्लीमेंटेरियन है तो जो किंग है उन्हें मारने का प्लान सी होंदा कि वे ਉਹਦਾ ਜਿਹੜਾ ਪਲਾਨ ਦੀ ਮੁਖਬਰੀ ਹੋ ਜਾਂਦੀ ਹੈ ਉਸ ਬਿਲਡਿੰਗ ਦੇ ਕਿਸੇ ਬੰਦੇ ਨੂੰ। ਤੇ ਉਹ ਸਾਰੇ ਜਿਹੜੇ ਉੱਥੇ ਉਸ ਬਿਲਡਿੰਗ ਵਿੱਚ ਰਹਿਣ ਵਾਲੇ ਉਹਨਾਂ ਨੂੰ ਸਾਰੇ ਇਨਫਾਰਮ ਕਰ ਦਿੰਦੇ ਨੇ। ਤੇ ਉਹ ਆਪਣੀ ਜਾਨ ਬਚਾਉਣ ਵਾਸਤੇ ਸਾਰੇ ਬੰਦੇ ਨਿਕਲ ਜਾਂਦੇ ਨੇ। ਤੇ ਉਸ ਮੌਕੇ 'ਤੇ ਜਿਹੜਾ ਹੈ ਗਾਏ ਫੌਕਸ ਹੈ ਉਹਨੂੰ ਪਕੜਿਆ ਜਾਂਦਾ ਹੈ ਉਸ ਬਰੂਦ ਨਾਲ। ਤੇ ਜਿਹਦੀ ਵਜ੍ਹਾ ਤੋਂ ਉਹਨੂੰ ਜਨਾਬ ਉਸ ਸਜ਼ਾਏ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਕਿੰਗ ਦੀ ਜਾਨ ਬਚਣੇ ਦੀ ਖੁਸ਼ੀ ਵਿੱਚ ਜਿਹੜਾ ਇਹ ਦਿਨ ਮਨਾਇਆ ਜਾਂਦਾ ਜਿਹਨੂੰ ਕਹਿੰਦੇ ਨੇ ਬੋਨਫਾਇਰ ਨਾਈਟ। ਫਿਰ ਸੈਲੀਬ੍ਰੇਸ਼ਨ ਕਰਦੇ ਨੇ ਇਸ ਦਿਨ ਨੂੰ ਮੁਖਤਲਿਫ ਆਤਿਸ਼ਬਾਜ਼ੀ ਨਾਲ। ਅਗਰ ਤੁਹਾਨੂੰ ਵੀ ਯਾਦ ਹੋਵੇ ਜਿਹੜੇ ਮੇਰੀ ਏਜ ਦੇ ਲੋਕ ਜਾਂ ਮੇਰੇ ਤੋਂ ਵੱਡੇ ਹੋ, ਸ਼ਬੇ ਬਰਾਤ ਤੁਸੀਂ ਦੇਖੀ ਹੋਣੀ। ਸ਼ਬੇ ਬਰਾਤ ਬੇਸਿਕਲੀ ਇੱਕ ਇਬਾਦਤ ਦਾ ਦਿਨ ਹੈ। ਤੇ ਬਚਪਨ ਵਿੱਚ ਕੀ ਹੁੰਦਾ ਹੈ ਸ਼ਬੇ ਬਰਾਤ ਵਾਲੇ ਦਿਨ ਕਿ ਅਸੀਂ ਜਿਹੜਾ ਆਪਣਾ ਗੋਲੇ ਬਾਰੂਦ ਜਿਹੜਾ ਉਹ ਇਕੱਠਾ ਕਰੀਦਾ ਸੀ। ਤੇ ਹਫ਼ਤਾ ਪਹਿਲੇ ਅਸੀਂ ਗੋਲਾ ਬਾਰੂਦ ਇਕੱਠਾ ਕਰ ਲੈਣਾ ਜਿਹਦੇ ਵਿੱਚ ਸ਼ਰਨਾਈਆਂ, ਚੂਹੇ, ਹੋਰ ਮੁਖਤਲਿਫ ਜਿਹੜੇ ਨੇ ਆਈਟਮ ਹੁੰਦੇ ਸੀ ਉਹਨਾਂ ਨੂੰ ਪਹਿਲੇ ਅਸੀਂ ਉਹ ਖੁਸ਼ ਕਰਦੇ ਆ ਬਾਰੂਦ ਨੂੰ। ਤੇ ਜਦੋਂ ਸ਼ਬਰਾਤ ਦਾ ਰਾਤ ਹੁੰਦੀ ਹੈ ਤੇ ਉਦੋਂ ਅਸੀਂ ਜਾ ਕੇ ਜਲਾਉਂਦੇ ਆ। ਤੇ ਉਹਦੇ ਵਿੱਚ ਕਾਫੀ ਹੱਲਾ ਗੁੱਲਾ ਹੁੰਦਾ ਹੈ ਤੇ ਕਾਫੀ ਇੰਜੋਇਮੈਂਟ ਹੁੰਦੀ ਹੈ। ਫਿਰ ਉਸ ਤੋਂ ਬਾਅਦ ਜਾ ਕੇ ਅਸੀਂ ਇਬਾਦਤ ਕਰਦੇ ਆ। ਇਸੇ ਤਰ੍ਹਾਂ ਇੱਥੇ ਵੀ ਉਹ ਜਿਹੜਾ ਬੋਨਫਾਇਰ ਨਾਈਟ ਹੈ ਇਹ ਵੀ ਸੇਮ ਉਹੀ ਚੀਜ਼ ਹੈ ਪਰ ਇਹਨਾਂ ਦੇ ਬਹਰਹਾਲ ਇਹਦਾ ਇਬਾਦਤ ਨਾਲ ਕੋਈ ਤਾਲੁਕ ਨਹੀਂ ਹੈ। ਇਹਦਾ ਤਾਲੁਕ ਸਿਰਫ ਇੱਕ ਤਾਰੀਖੀ ਪਸ ਮੰਜ਼ਰ ਨਾਲ ਹੈ ਕਿ ਜਿਹੜਾ ਕਿੰਗ ਦੀ ਜਾਨ ਬਚੀ ਉਹਦੀ ਖੁਸ਼ੀ ਵਿੱਚ ਜਿਹੜਾ ਫਿਰ ਇਹ ਸੈਲੀਬ੍ਰੇਸ਼ਨ ਕਰਦੇ ਨੇ, ਗੋਲਾਬਾਰੀ ਕਰਦੇ ਨੇ ਤੇ ਮੁਖਤਲਿਫ ਪਾਰਟੀਆਂ ਕਰਦੇ ਨੇ ਤੇ ਇੱਕ ਸੋਸ਼ਲੀ ਗੈਦਰਿੰਗ ਦਾ ਜਿਹੜਾ ਇਹਨਾਂ ਦਾ ਇੱਕ ਅਗਰ ਤੁਸੀਂ ਹੁਣ ਵੇਖੋ ਪਾਕਿਸਤਾਨ ਵਿੱਚ ਤੇ ਬਰੂਦ ਤੇ ਕਾਫੀ ਪਾਬੰਦੀ ਹੈ। ਹੁਣ ਮੇਰੇ ਖਿਆਲ ਹੈ ਸ਼ਬਰਾਤ ਤੇ ਇਤਨਾ ਜ਼ਿਆਦਾ ਜਿਹੜਾ ਖੁੱਲੇ ਆਮ ਜਿਹੜਾ ਤੁਸੀਂ ਸ਼ਰਨਾਈਆਂ ਵਗੈਰਾ ਜਾਂ ਬਰੂਦ ਜਿਹੜਾ ਇਸਤੇਮਾਲ ਨਹੀਂ ਕਰ ਸਕਦੇ। ਇੱਥੇ ਜਿਹੜਾ ਬੋਨਫਾਇਰ ਨਾਈਟ ਵਾਸਤੇ ਬਰੂਦ ਜਿਹੜਾ ਇਸਤੇਮਾਲ ਹੁੰਦਾ ਜਿਸ ਬੰਦੇ ਕੋਲ ਤੁਸੀਂ ਲੈਂਦੇ ਹੋ ਉਹ ਜਿਹੜੇ ਦੁਕਾਨ ਹੈ ਉਹਦੇ ਕੋਲ ਸਪੈਸ਼ਲ ਲਾਇਸੈਂਸ ਹੁੰਦਾ ਹੈ। ਲਾਇਸੈਂਸ ਤੋਂ ਬਗੈਰ ਉਹ ਬੰਦਾ ਜਿਹੜਾ ਬਰੂਦ ਨਹੀਂ ਰੱਖ ਸਕਦਾ। ਉਹਦੇ ਕੋਲ ਜਿਹੜਾ ਲਾਇਸੈਂਸ ਹੁੰਦਾ ਤੇ ਤਾਂ ਉਹ ਜਿਹੜਾ ਬਰੂਦ ਜਿਹੜਾ ਉਹ ਰੱਖ ਸਕਦਾ। ਤੇ ਬਰੂਦ ਰੱਖਣੇ ਵਾਸਤੇ ਉਹਨਾਂ ਇੱਕ ਸੇਫਟੀ ਪਲਾਨ ਨੂੰ ਦਿੱਤਾ ਹੁੰਦਾ। ਉਹ ਆਮ ਰਿਹਾਇਸ਼ੀ ਇਲਾਕੇ ਵਿੱਚ ਉਹ ਬਰੂਦ ਜਿਹੜੇ ਗੋਲੇ ਸ਼ੋਲੇ ਨੇ ਉਹ ਨਹੀਂ ਰੱਖ ਸਕਦਾ। ਉਹਨੇ ਜਿਹੜੀ ਉਹਨਾਂ ਇੱਕ ਜਿਹੜਾ ਉਹਨੇ ਇੱਕ ਨਕਸ਼ਾ ਅਪਰੂਵ ਕਰਨਾ ਹੁੰਦਾ ਕਿ ਜਿਹੜਾ ਇਲਾਕੇ ਤੋਂ ਬਾਹਰ ਕੋਈ ਜਿਹੜਾ ਸਟੋਰ ਹੈ ਉੱਥੇ ਉਹ ਜਿਹੜਾ ਬਰੂਦ ਵਗੈਰਾ ਜਿਹੜਾ ਉਹ ਰੱਖ ਸਕਦਾ। ਉਂਝ ਇੱਥੇ ਵੀ ਇਜਾਜ਼ਤ ਨਹੀਂ ਹੈ। ਮਗਰ ਇਹ ਕਿ 5 ਨਵੰਬਰ ਨੂੰ ਤੁਸੀਂ ਜਿਹੜਾ ਉੱਥੇ ਤੁਸੀਂ ਫਾਇਰ ਕਰਦੇ ਹੋ ਪਰ ਸੇਫਟੀ ਮੱਦੇ ਨਜ਼ਰ ਰੱਖਦੇ ਹੋ ਫਿਰ ਹੈ ਜਿਹੜਾ ਤੁਸੀਂ ਗੋਲੇ ਪਟਾਖੇ ਜਿਹੜਾ ਛਡਾ ਸਕਦੇ ਹੋ। ਜੀ ਇਸ ਦਿਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਸੋਚਿਆ ਕਿ ਅੱਜ ਦਾ ਜਿਹੜਾ ਵੀਲਾਗ ਹੈ ਮੈਂ ਤੁਹਾਨੂੰ ਬੋਨਫਾਇਰ ਨਾਈਟ 'ਤੇ ਬਣਾਵਾਂ। ਆਤਿਸ਼ਬਾਜ਼ੀ ਜਿਹੜੀ ਇੱਥੇ ਹੁੰਦੀ ਹੈ ਤੇ ਮੈਂ ਇੱਥੇ ਕੋਈ ਵੀਡੀਓ ਜੀ ਅੱਜ ਮੈਂ ਤੁਹਾਨੂੰ ਇੱਥੇ ਜਿਹੜੀ ਮੁਖਤਲਿਫ ਇਲਾਕਿਆਂ ਵਿੱਚ ਆਤਿਸ਼ਬਾਜ਼ੀ ਹੋ ਰਹੀ ਹੈ ਤੁਹਾਨੂੰ ਦਿਖਾਵਾਂਗਾ। ਤੇ ਸ਼ਾਇਦ ਇਸ ਟਾਈਮ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਤੇ ਤੁਹਾਨੂੰ ਸ਼ਾਇਦ ਮੇਰੀ ਆਵਾਜ਼ ਨਾ ਆਵੇ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਜ਼ਿਆਦਾਤਰ ਉਹਦੇ ਵਿੱਚ ਤੁਹਾਡੇ ਨਾਲ ਗੱਲਾਂ ਨਾ ਕਰਾਂ ਕਿ ਤੁਹਾਨੂੰ ਉੱਥੇ ਦਾ ਜਿਹੜਾ ਆਤਿਸ਼ਬਾਜ਼ੀ ਹੋ ਰਹੀ ਉਹ ਹੀ ਦਿਖਾਵਾਂ। ਤੇ ਇਨਸ਼ਾਅੱਲਾ ਉਮੀਦ ਕਰਾਂਗਾ ਤੁਹਾਨੂੰ ਜਿਹੜੀ ਆਤਿਸ਼ਬਾਜ਼ੀ ਪਸੰਦ ਆਵੇਗੀ ਤੇ ਕਾਫੀ ਅੱਛੀ ਆਤਿਸ਼ਬਾਜ਼ੀ ਹੋਵੇਗੀ ਇਨਸ਼ਾਅੱਲਾ।
जी 5-7 ਮਿੰਟ ਦੀ ਆਤਿਸ਼ਬਾਜ਼ੀ ਤੋਂ ਬਾਅਦ ਫਿਰ ਤੁਹਾਡਾ ਹੋਸਟ ਹਾਜ਼ਰ ਹੈ ਵਕਾਸ ਅਸਲਮ। ਕਾਫੀ ਤੁਸੀਂ ਇੰਜੋਏ ਕੀਤਾ ਨਾ ਆਤਿਸ਼ਬਾਜ਼ੀ ਨੂੰ, ਕਾਫੀ ਨਾ ਪੈਸਾ ਉਡਾਇਆ ਇਹ ਅੱਜ ਦਾ ਦਿਨ ਤੋਂ ਨਹੀਂ, ਅੱਜ 2-3 ਦਿਨ ਹੋ ਗਏ ਨੇ ਇਹ ਕੰਮ ਸਟਾਰਟ ਹੈ। ਤੇ ਮੈਂ ਸੋਚਿਆ ਅੱਜ 5 ਨਵੰਬਰ ਹੈ ਜਦੋਂ ਇਹਨਾਂ ਦਾ ਅਸਲ ਦਿਨ ਹੁੰਦਾ ਹੈ ਆਤਿਸ਼ਬਾਜ਼ੀ ਦਾ, ਤੇ ਉਹਨਾਂ ਇਹ ਪ੍ਰੋਗਰਾਮ ਕੀਤੇ ਹੁੰਦਾ ਤੇ ਮੈਂ ਤੁਹਾਨੂੰ ਜਿਹੜਾ ਪ੍ਰੋਗਰਾਮ ਦਿਖਾਇਆ। ਉਮੀਦ ਕਰਨਾ ਤੁਹਾਨੂੰ ਅੱਜ ਦਾ ਜਿਹੜਾ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਅੱਛਾ ਲੱਗਾ ਹੋਣਾ। इंशाल्लाह मिलने हैं नए व्लॉग नाल, नए स्टोरी नाल। आज मुझे दिओ इजाज़त, अल्लाह हाफिज़।